सिंह डरोली। आज भुख हड़ताल का फैसला किया, किन्ने समय लिए, कदों शुरू होया, की है सर? वाहिगुरु जी का खालसा, वाहिगुरु जी की फतेह। पहला तो मैं ज्यादा मीडिया का धन्यवाद करना, जो तुम इतने अपना टाइम कट के आए हो। साड़ी जी गल है, तुम दुनिया के उत्तर जाने हैं। सो ये जड़ा भुख हड़ताल का अज जरा धरना जरा शुरू किया, ये जड़ा लतीफपुरा है, ये बेचारे लोग जोड़े 1947 तो इतने वसते सन, तकरीबन 75-76 साल हो गए ने इतने वसदू। ये पंजाब सरकार ने जड़ा इन्होंने नाल कहर वरत्या, बहुत ही मंदभागा है। पर अज 2 महीने होने के बावजूद भी सरकार से कोई भी जू नहीं सिरकी। सो इन साढ़िया 5-6 DC ना प्रशासन ना जड़िया मीटिंगा हो चुकी हैं, पर जड़ा कोई भी रिजल्ट नहीं निकलिया। सो इन्होंने हाले तक कुछ भी नहीं किया। असी बार बार ये सरकार को बेनती की है, DC साहब को भी बेनती की है कि भी जेडे तुसी घर ढाए ने, ये जेडे घर आ इत्थे बनाई जान, पर वो इस गल नहीं मन रहे। तो उस लड़ी दे विच अज जी असी 2 महीने तकरीबन तो उपर हो गया, तो असी अज जी भुख हड़ताल शुरू की है। ये निरंतर जी भुख हड़ताल आ, ये गुरु महाराज अरदास बेनती करके शुरू की है। भुख हड़ताल के अज बैठे ने सरदार जसकरण सिंह जी, कान सिंह वाला, जेडे श्रोमणी अकाली दल अमृतसर किसान विंग के प्रधान ने, उन्होंने नाल बीबी जी बैठी है पिंडे वासी जी, वो किसान यूनियन राजेवाल तो ने, वो इन दे आगू ने, वो नाल बैठे ने। ये जी भुख हड़ताल आ, ये सवेरे 10 बजे तो लैके शाम 5 बजे तक ये निरंतर रोज जड़ा आ, इस तरह जड़ा है इस लड़ी के तहत जड़े आ ये बदल के, कलू दूसरे सिंह बैठे, परसों तीसरे सिंह बैठे, इस तरह ये जड़ा सिलसिला जिन्ना चिकर साडा मसला हल नहीं हुंदा, ये सरकार इतने घर नहीं बना दी उन्ना चक्कर जड़ा आ असी जड़ा ये धरना जड़ा भुख हड़ताल जारी रहेगी। वाहिगुरू जी का खालसा, वाहिगुरू जी की फतह। की नाम है जी? वाहिगुरू जी का खालसा, वाहिगुरू जी की फतेह। मैं जसकरण सिंह कान सिंह वाला, जन शक्ति श्रोमणी अकाली दल अमृतसर के प्रधान, किसान यूनियन अमृतसर लतीफपुरा मुड़ सेवा मोर्चा का मैं अरदास हाँ। तो अज पहले दिन 14 तरीक तो भुख हड़ताल लड़ीवार शुरू की गई है। डरौली साहब जी ने अरदास की है, सारे सिंह बीबियां मेरे नाल, बीबी पिंडे वासी किसान यूनियन जेडे राज्यपाल वालों है, वो भुख हड़ताल से बैठे हैं। ये भुख हड़ताल सवेरे 10 बजे तो लैके 5 बजे तक, उस तो बाद पुतला साड़ा जाएगा। कि भुख हड़ताल शुरू करनी क्यों पई, कि भगवंत मान सरकार ने एक पॉलिसी के तहत, एक नीति के तहत जगतार सिंह संघेड़ा के प्रशासन रही 1947 तो जोड़े लोग आके वसे सीगे, उन्होंने घर गैर कानूनी ढंग के नाल 9 दिसंबर में ढह ढेरी कर दते है। तो जेड़ा इंप्रूवमेंट ट्रस्ट है, ये पूरे संसार के झूठ बोल रहा है कि ये कब्जे हटाए है, ये कब्जे वाली जगह नहीं सी। फिर इंप्रूवमेंट ट्रस्ट झूठ बोल रहा है कि ये जगह मेरी है, ये जगह इंप्रूवमेंट ट्रस्ट की नहीं सी, ये इंप्रूवमेंट ट्रस्ट का तो होंद में ही नहीं सी आया, ये जगह अंग्रेज राज की जगह सी। 1947 जेड़े 2 मुल्कां की वंड हुई है, भारत ते पाकिस्तान बनया, फिर लतीफपुरे वाले लोग जड़े वो पाकिस्तान चले गए है, उन्होंने घर बार है हवेलियां ज्यों दी त्यों पाकिस्तान सरकार ने बना दी गई हैं, तो वो वीडियो भी एक बीबी दे राही आई है। तो ये लोग 1947 तो इतने आके वसे सी। मैं पंजाब सरकार को पुछदा है, पूरे सारिया जिहड़ियां सरकारां होके गई भगवंत मान सरकार को पुछदा, मैनू ये दसे फिर जे मुड़ मुसीबा इन्हां दा नहीं होया 1947 तो बाद, मैनू ये दसो 76 सालों के ये जो उजड़ के आए लोगों जगह दिखती कितने है, कि जगह है,
ਕਿਹੜੀ ਜਗ੍ਹਾ 'ਤੇ ਤੁਸੀਂ ਪਹਿਲਾਂ ਆਫਰ ਕੀਤੀ ਸੀ ਅਤੇ ਇਹ ਉੱਥੇ ਨਹੀਂ ਗਏ, ਇਸ ਕਰਕੇ ਇਹਨਾਂ ਦੇ ਮੀਟਰ ਇਹਨਾਂ ਦੇ ਹੈ, ਰਾਸ਼ਨ ਕਾਰਡ ਇਹਨਾਂ ਦੇ ਹੈ, ਬਿਜਲੀ ਦੇ ਬਿੱਲ ਇਹਨਾਂ ਦੇ ਹੈ, ਸੀਵਰੇਜ ਦੇ ਬਿੱਲ ਇਹਨਾਂ ਦੇ ਹੈ। ਇੱਥੋਂ ਤੱਕ ਕਿ ਹੁਣ ਵੀ ਮਕਾਨ ਢਾਏ ਗਏ ਅਤੇ ਹੁਣ ਵੀ ਬਿਜਲੀ ਦੇ ਬਿੱਲ ਇਹਨਾਂ ਪਰਿਵਾਰਾਂ ਨੂੰ ਆਏ ਹੋਏ ਨੇ। ਇਸ ਕਰਕੇ ਇਹ ਜਗ੍ਹਾ ਜਿਹੜੀ ਹੈ, ਅਸੀਂ 6 ਮੀਟਿੰਗਾਂ ਹੋ ਚੁੱਕੀਆਂ, 6 ਮੀਟਿੰਗਾਂ ਦੇ ਵਿੱਚ ਅਸੀਂ ਦੱਸਿਆ ਸੀ ਸੰਘੇੜਾ ਸਾਹਿਬ ਰਿਕਾਰਡ ਦੇ, ਡਿਪਟੀ ਕਮਿਸ਼ਨਰ ਸਾਹਿਬ ਰਿਕਾਰਡ ਦੇ, ਭਗਵੰਤ ਮਾਨ ਸਰਕਾਰ ਤੋਂ ਸਾਰੇ ਪ੍ਰਸ਼ਾਸਨ ਰਿਕਾਰਡ ਦੇਵੇ, 1947 ਦੀ ਜਗ੍ਹਾ ਦੇ ਕਾਗਜ਼ ਵਿਖਾ, 48 ਦੇ ਵਿਖਾ, 49 ਦੇ ਵਿਖਾ, 50 ਦੇ ਵਿਖਾ, 51 ਦੇ, 52 ਦੇ, 53 ਦੇ, ਤੂੰ ਮੈਨੂੰ 70 ਤੱਕ ਹੀ ਰਿਕਾਰਡ ਵਿਖਾ ਦੇ, ਅਸੀਂ ਤਾਂ ਹੋਰ ਨਹੀਂ ਮੰਗਦੇ, 70 ਤੱਕ ਵਿਖਾ, ਜਦੋਂ ਕਿ ਅਸੀਂ 1947 ਤੋਂ ਲੈ ਕੇ ਸਾਰਾ ਰਿਕਾਰਡ ਵਿਖਾਉਣੇ ਹੈ, ਰਾਸ਼ਨ ਕਾਰਡ ਅਸੀਂ ਵਿਖਾਉਣੇ ਆ, ਮੀਟਰਾਂ ਦੇ ਬਿੱਲ ਅਸੀਂ ਵਿਖਾਉਣੇ ਹੈ, ਜਿਹੜੇ ਵਿਆਹ ਸ਼ਾਦੀ ਹੋਏ ਇਹਨਾਂ ਦੇ ਹੋਏ ਆ, ਮਰਨੇ ਹੋਏ ਆ, ਇਹ ਸਾਰਾ ਕੁਛ ਅਸੀਂ ਵਿਖਾਉਣੇ ਹੈ। ਅਤੇ ਫਿਰ ਇਹ ਉਲਟਾ ਕਹਿ ਰਹੇ ਆ ਕਿ ਭੋ ਮਾਫੀਆ, ਇੱਥੇ ਭੋ ਮਾਫੀਆ ਕੋਈ ਨਹੀਂ ਹੈ, ਬਾਜਵਾ ਸਾਹਿਬ ਨੂੰ ਕਹਿ ਰਹੇ ਨੇ, ਅਤੇ ਫਿਰ ਆਪਣੇ ਧੀ ਨੂੰ ਕਹਿ ਰਹੇ ਨੇ, ਮਿੰਟੂ ਦੀ ਬੀਬੀ 'ਤੇ ਪਰਚਾ ਕਰ ਦਿੱਤਾ, ਬਾਜਵਾ ਸਾਹਿਬ 'ਤੇ ਪਰਚਾ ਦਰਜ ਕਰਤਾ, ਉਹਨਾਂ ਦੀ ਪਤਨੀ 'ਤੇ ਪਰਚਾ ਦਰਜ ਕਰ ਦਿੱਤਾ ਹੋਇਆ। ਅਤੇ ਪਰਚਾ ਤਾਂ ਦਰਜ ਕਰਨਾ ਚਾਹੀਦਾ ਸੀ, ਬਰਫੀ ਦੀ ਦੁਕਾਨ ਦਾ, ਲੱਡੂਆਂ ਦਾ ਮਾਲਕ ਸੀਗਾ ਆਮ ਆਦਮੀ ਪਾਰਟੀ ਦਾ MP ਹੈ ਉਹ, ਇੱਕ ਦੱਸੋ ਇੱਕ ਲੱਡੂਆਂ ਦੀ ਦੁਕਾਨ ਦਾ ਮਾਲਕ, ਉਹ ਵੱਡਾ ਭੋਮਾ ਵੀ ਆ 500 ਤੇ 50 ਕਿੱਲੇ ਦਾ ਮਾਲਕ ਕਿਵੇਂ ਬਣ ਗਿਆ, ਜਦੋਂ ਕਿ ਪੰਚਾਇਤ ਦੀ ਜ਼ਮੀਨ ਲੱਗੀ ਹੋਈ ਹੈ, ਪਹਿਲਾ ਨੰਬਰ ਗੇਟ ਹੈ, ਉਹ ਵੀ ਆਪਣੇ ਇੱਕ ਨੌਜਵਾਨ ਦੀ ਉਹ ਰੋਈ ਜਾਂਦਾ ਕਰਲਾ ਜਾਂਦਾ, ਢਾਹ ਦਿੱਤਾ ਮਕਾਨ ਪਹਿਲਾ ਗੇਟ ਵਾਲਾ, ਉਹਦੇ ਕੋਲ ਰਿਕਾਰਡ ਵੀ ਆ, ਉਹਦੇ ਕੋਲ ਜਮ੍ਹਾਂਬੰਦੀ ਵੀ ਆ, ਉਹਦੇ ਨਾਲ ਸਾਰਾ ਕੁਛ ਹਿੱਸਾ ਹੈਗਾ, ਅਤੇ ਫਿਰ ਉਹਦੇ ਵੀ ਨਹੀਂ ਤਾਂ ਕਦੇ ਧਿਆਨ ਹੀ ਨਹੀਂ ਕੀਤਾ। ਅਤੇ ਇਸ ਕਰਕੇ ਅਸੀਂ ਸਤਾਏ ਹੋਏ ਲੋਕ ਹਾਂ, ਕਿਉਂਕਿ ਸਾਡੇ ਕੋਲ ਰਾਜ ਹੀ ਨਹੀਂ ਗਾ, ਜੇ ਰਾਜ ਹੁੰਦਾ ਤਾਂ ਫਿਰ ਭਗਵੰਤ ਮਾਨ ਦੀ ਕੀ ਜ਼ਰੂਰਤ ਸੀ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਅੱਜ ਤਾਂ ਅਸੀਂ ਭੁੱਖ ਹੜਤਾਲ 'ਤੇ ਬੈਠੇ ਹਾਂ, ਸ਼ਾਂਤਮਈ ਹੈ, ਇਹ ਜੇ ਕੰਮ ਵਿਗੜਿਆ ਤੁਹਾਨੂੰ ਸੂਤ ਨਹੀਂ ਆਉਣਾ। ਅਖੀਰਲੀ ਮੀਟਿੰਗ ਦੇ ਵਿੱਚ ਪਤਾ ਕੀ ਕਹਿੰਦੇ, ਕਹਿੰਦੇ ਜੀ ਤੁਸੀਂ ਲੈ ਲਓ ਜਗ੍ਹਾ, ਕਿਹੜੀ ਜਗ੍ਹਾ, ਜਗ੍ਹਾ ਲੈ ਲਓ ਤੁਸੀਂ, ਕਹਿੰਦੇ ਜੀ ਤੈਨੂੰ ਹੋਰ ਪਲਾਟ ਦੇ ਦਿੰਦੇ ਹਾਂ। ਮੈਂ ਕਿਹਾ ਮੰਨ ਲਓ ਇਹ ਜਗ੍ਹਾ ਤੁਹਾਡੀ ਹੈ ਪਰ ਸਾਡੇ ਮੁਤਾਬਕ ਨਹੀਂ, ਅਤੇ ਇਹ ਜਗ੍ਹਾ ਹਾਈ ਕੋਰਟ ਦੇ ਹੁਕਮ ਨਾਲ ਤੁਸੀਂ ਢਾਹਤੀ, ਜਦੋਂ ਕਿ ਤੁਸੀਂ ਹਾਈ ਕੋਰਟ ਦਾ ਹੁਕਮ, ਉਹ ਕਾਗਜ਼ੀ ਗਲਤ ਵਿਖਾਇਆ, ਹਾਈ ਕੋਰਟ ਦਾ ਹੁਕਮ ਸੀਗਾ ਇਹਨੂੰ ਡਿਮੋਲਿਸ਼ ਨਾ ਕਰੋ, ਇਹਦੀ ਡਿਮਾਰਕੇਸ਼ਨ ਕਰੋ, ਹੈ ਸੂਰਿਆਕਾਂਤ ਜੱਜ ਦਾ 10 ਦਸੰਬਰ ਦਾ ਫੈਸਲਾ ਹੈ, ਉਹਦਾ ਤੁਸੀਂ ਵਿੱਚ ਵਿਖਾਇਆ ਹੀ ਨਹੀਂਗਾ। ਇਸ ਕਰਕੇ ਜੇ ਤੁਸੀਂ ਢਾਹ ਦਿੱਤੇ ਹੈ ਤਾਂ ਫਿਰ ਤੁਸੀਂ ਇਹ ਲੋਟ ਕਰ ਦਿਓ, ਉਹ ਵੀ ਜਗ੍ਹਾ ਸਰਕਾਰ ਦੀ ਹੈ ਜਿੱਥੇ ਤੁਸੀਂ ਦਿੰਦੇ, ਇਹ ਵੀ ਸਰਕਾਰ ਦੀ ਜਗ੍ਹਾ, ਫਿਰ ਤੁਸੀਂ ਇਹ ਕਹਿੰਦੇ ਮਹਿੰਗੀ ਤੋਂ ਮਹਿੰਗੀ ਜਗ੍ਹਾ ਲੈ ਲਓ, ਸਾਨੂੰ ਮਹਿੰਗੀ ਤੋਂ ਮਹਿੰਗੀ ਦਾ ਕੀ ਮਤਲਬ, ਸਾਡੀ ਤਾਂ ਇੱਥੇ ਜਗ੍ਹਾ ਦਿਓ। ਇਹ ਵੀ ਫਿਰ ਮੈਂ ਕਿਹਾ ਫਿਰ ਅਸੀਂ ਕਿਹਾ ਵੀ ਇਹ ਜਗ੍ਹਾ ਫਿਰ ਤੁਸੀਂ ਦੇਣੂ ਕੀ, ਦੇਣੂ ਕਿਹਨੂੰ ਆ ਦੱਸੋ, ਮੰਨ ਲਓ ਤੁਸੀਂ ਕਰ ਲਈ ਘੱਟ ਆ ਤੇ ਜਾਣ ਤੇ ਕਿਹਨੂੰ ਦੇਣੀ, ਕਿਸੇ ਦਾ ਕੋਈ ਜਵਾਬ ਹੀ ਨਹੀਂ ਆਇਆ। ਇਸ ਕਰਕੇ ਅੱਜ ਭੁੱਖ ਹੜਤਾਲ ਸੈ, ਇਹ ਹੌਲੀ ਹੌਲੀ ਕੋਈ ਐਕਸ਼ਨ ਨਵੇਂ ਹੋਣਗੇ, ਫਿਰ ਉਹ ਐਕਸ਼ਨ ਤੋਂ ਸੰਭਾਲੇ ਨਹੀਂ ਜਾਣੇ, ਨਹੀਂ ਜਾਣੇ। ਇਸ ਕਰਕੇ ਅੱਜ ਅਸੀਂ ਭੁੱਖ ਹੜਤਾਲ 'ਤੇ ਸ਼ਾਂਤਮਈ ਬੈਠੇ ਹਾਂ, ਅਤੇ ਇਹ ਸਰਕਾਰ ਤੁਰੰਤ ਇਹਨਾਂ ਦਾ ਮੁੜ ਸੇਵਾ ਕਰਕੇ ਇਹਨਾਂ ਨੂੰ ਇੱਥੇ ਜਗ੍ਹਾ ਦੇ ਕੇ ਇਹਨਾਂ ਦੇ ਘਰ ਬਣਾ ਕੇ, ਅਤੇ ਇਹ ਸਾਨੂੰ ਜਿਹੜੇ ਰੋਡਾਂ 'ਤੇ ਬੈਠੇ, ਸੜਕਾਂ 'ਤੇ ਬੈਠੇ ਹੈ, ਝੁੱਗੀਆਂ 'ਚ ਬੈਠੇ ਹੈ, ਅਤੇ ਸਾਡੀ ਇਹਨਾਂ ਨੇ ਸਾਰੀ ਹਾਲਤ ਮੰਗਤਿਆਂ ਵਰਗੀ ਬਣਾ ਦਿੱਤੀ ਹੈ। ਧੀਆਂ ਸਾਡੀਆਂ ਸੜਕਾਂ 'ਤੇ ਹੈ, ਭੈਣਾਂ ਸਾਡੀਆਂ ਸੜਕਾਂ 'ਤੇ ਹੈ। ਹੁਣ ਤੁਸੀਂ ਦੱਸੋ, ਆਪਾਂ ਜੇ ਕਿਸੇ ਦੀ ਧੀ ਭੈਣ ਸੜਕ 'ਤੇ ਬਿਠਾ ਦਈਏ ਰਾਤ ਨੂੰ ਧੀਆਂ ਨੂੰ, ਅਤੇ ਫਿਰ ਸਰਕਾਰ ਦੇ ਮੂੰਹ 'ਤੇ ਕਲੰਕੀ ਹੈ ਨਾ, ਇਸ ਲਈ ਭਗਵੰਤ ਮਾਨ ਦੀ ਸਰਕਾਰ ਨੇ ਸ਼ੇਅਰ, ਅਤੇ ਮੈਂ ਬਿਲਕੁਲ ਉਹਨੂੰ ਸ਼ਰਮ ਨਾਲ ਨੱਕ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ, ਚੱਪੜੀ ਦੀ ਡੁੱਬ ਡੁੱਬ ਕੇ। ਅਤੇ ਇਹ ਭੁੱਖ ਹੜਤਾਲ ਜਾਰੀ ਰਹੂਗੀ, ਅਤੇ ਇੱਕੋ ਹੀ ਸਾਡੀ ਮੰਗ ਹੈ, ਸਾਡਾ ਵਸੇਵਾ ਇੱਥੇ ਕੀਤਾ ਜਾਵੇ, ਮੁੜ ਵਸੇਵਾ ਮੋਰਚਾ ਲਤੀਫਪੁਰਾ ਵੱਲੋਂ, ਇਹ ਸਾਡੀ ਮੰਗ ਹੈ। ਵਾਹਿਗੁਰੂ ਜੀ।